गुत्तदा बना दूं तेरा बाल भाली। देख ला मना जरदे ना हथियां लकीर खत्म करती पर मेरा साला पंजाब चो जरदा ना मुक्या। मुक किवें जाऊ एवं ही मुक जू इधर जरदा मुक गया मेरा साला अद्धा पंजाब मुक जू। तो माड़ी नहीं आखर इन कोई बैल लग गया फिर उन्हें बंदा करे भी की हो सी शौक नूं कराइयां मुछां कुंडियां लोक वैली कहण लग पए। मेरे साले दी वड्डी मैं इसनी समझदी नहीं दी मैनूं ऐ आकड़ा। तू बैठा खुंजे च लग्या होर सौ नहीं था तेनूं बैठण नूं क्यों इत्थे बुरा लगदा होणा चौंतरे ते बहिंदा उधर कोई गल्लबात हो जांदी है बहि के। चौंतरे वाले कहिंदे कहिंदे जरदा लाउणा थुक्की जांदा इत्थे कहिंदे गंद पई जांदा। मैं चल परां बहि जांदे भाई गल भी सही है जदों बहि लग्गा होया हुण की करिए। सेरिया मैं आउंदा तेरे कोल ही ती दस दसां की यार वड्डी मैं इस नहीं समझदी की गल होगी। वड्डी मैं समराउणी है यार ओ किवें नवें दुद्ध कराउणी है दस मैनूं हल दस रहिंदी नहीं पहलां कराई नहीं ती किरां रही नहीं उदों। अच्छा तेनू मैं दसदा हल झूठा तो मेरे को भी है ती पहला हाँ मैं वो हद से देता ती प्रगट क्या पागी क्या। अच्छा समाई दे तोड़े चल कह के 900 करा दांगे तेरा 100 दी फर्क है बस है बहुत हुंदा फर्क उधाड़ी ले बंदे 100 रुपया घट है वाले नहीं लाते सिरे पैसे वाले किन्ने किन्ने यार उस हिसाब नाल तां ठीक ने पैसे 1000 रुपये तो पंजी घट नहीं लेंदे ओ। अच्छा जी हाँ हुण फिर चल उन्हां नूं मैं सुनेहा ला दूं जे तेरे कोल पैसे हैगे हुण हाँ लै तूं मैनूं फड़ा दे फिर पैसे पैसे तां चाह कुड़ नूं ने फिर वह भी जरूरी है तो रख ला 500-100 रुपया है बाकी फिर देख लेंगे फिर दे दी ओ मैं तो क्या खड़ा सिरिया मैनू तो जवाक चेडा करता है। अच्छा कहना बापू जो मैं भर्ती देखने गया ना फौज दी उत्थे हाँ। पटियाले अच्छा है अके मलमा मली जान लोग गोड्या ते अके कोई घ्यो मले कोई कुछ मले। अच्छा अके मेरे को कख ना मैं आख्या भी भलिया मान था 20 रुपया की टू पी 30 ले ला तू आहो मान मल लांदा गोडा गट्टा चल पाँदा कहना नहीं कहके मैनू तो घ्यो दे के नहीं तोरिया महा मेरा साले है जेड़ा पाई है घ्यो तू गोडे दे मल लांदा खांदे की है मझ नू तां 2 साल हो गए दब्बा मारदी नू ठीक है गल मैं हुण ना जिदे के इत्थे तां बैठा गुस्से च बैठा हुण ऐ दस भला दी आपां कड़ा दौड़ा नहीं लाईआं तू दा नवा मुंडा तैनू हुण की पता है मैं भर्ती हो गया भाई। अच्छा मैं पूरा दड़ा बाती हां दौड़ा दूड़ा खिच के लातियां जो घरे आके कहा मां भी जुली बिस्तरा बनो मैं जाना फौज च। अच्छा मेरे साले कीर ने लागे पाउन क्यों अके गोली बजू। अच्छा भी दस भला फौज च गोलियां बज दया होंदिया ने होर उत्ते खीर खाण नूं बुलाउंदे होंदे ने हैं सही है गल करन तां गया ती देश दी राखी आ देख लै घर दी भी नहीं हुई मेरे साले दी मुड़के इह तां करमां दी गल्लां हैं जे किसे लगे होंदे किते हुण नूं इत्थे कौले ते थोड़ी बहिंदे आपां जाके ਉਹੀ ਗੱਲ ਮੈਂ ਜਵਾਕ ਜੀ ਨੂੰ ਕਹਿਣਾ ਵੀ ਮੈਂ ਭਾਈ ਦੋਨੇ ਹੱਥੀ ਜੋੜਦਾ ਵੀ ਤੂੰ ਆਪਦਾ ਕਿੰਨਾ ਕਹਿੰਦੇ ਅੜਕ ਜਾ ਹਾਂ ਇਹਦਾ ਹੈ ਮੈਂ ਹੁਣ ਤੈਨੂੰ ਗੱਲ ਇਹ ਦੱਸਦਾ ਵੀ ਹੁਣ ਤੂੰ ਤੇਰੇ ਕੋਲੇ ਪੈਸੇ ਆ ਗਏ ਮੇਰਾ ਵੀਰ ਭਾਗੀ ਹੋਰਾਂ ਨੂੰ ਕਹੀ ਦੀ ਮੈਂ ਸੁਨੇਹਾ ਲਾ ਦੂੰ ਵੀ ਜਿੰਦਰ ਦੇ ਪੈਸੇ ਆ ਗਏ ਵੀ ਤੇਰੀ ਬੁਕਿੰਗ ਹੋਊਗੀ ਹਾਂ ਜਦੋਂ ਮਰਜ਼ੀ ਭਾਗ ਜੀ ਸਿੰਘਾਂ ਸੁੰਘਾਂ ਦੇ ਤੇਲ ਲਾ ਦੇਗਾ ਝੋਟੇ ਦੇ ਚੱਕਰੀ ਨਾ ਮਾਰ ਠੀਕ ਆ ਚੰਗਾ ਠੀਕ ਆ ਚੰਗਾ ਮੇਰਾ ਸਾਲਾ ਹਾਏ ਤਾਂ ਇਹ 100 ਲੁੱਚਿਆਂ ਦਾ ਲੁੱਚਾ ਹੈ ਦੇਖਦੇ ਜੇ ਕੰਮ ਬਣ ਜੂ ਆਪਾਂ ਨੂੰ ਕੀ ਆ ਰੁਪਈਆ ਭੈਣ ਨਾ 500 ਲਏਗਾ ਓਏ ਉਹ ਕੀ ਹਾਲ ਨੇ ਬਜ਼ੁਰਗੋ ਠੀਕ ਠਾਕ ਹੋ ਠੀਕ ਆ ਭਾਈ ਆ ਜਾਓ ਸਿਰ ਔਖਾ ਹੀ ਦੱਸਿਆ ਹਾਲ ਮੈਂ ਕੀ ਗੱਲ ਫਸਲ ਦੇ ਪੈਸੇ ਨਹੀਂ ਆਏ ਖਾਤੇ ਖੂਤਿਆਂ ਚ ਆਈ ਦੇਖ ਕੇ ਕੱਟ ਕੇ ਨਹੀਂ ਦਿੰਦੇ ਗੰਜਰ ਅੱਛਾ ਆ ਗਏ ਜਾ ਸਿਰ ਹਾਂ ਬੈਂਕਾਂ ਚ ਲੈਣੀ ਇੰਨੀਆਂ ਜ਼ਿਆਦਾ ਲੱਗੀਆਂ ਨੇ ਭੀੜ ਹੁੰਦੀ ਆ ਉਹ ਕਹਿੰਦੇ ਲੰਬੀਆਂ ਲੈਣਾ ਉਹ ਤੱਕ ਲੱਗੀ ਹੁੰਦੀ ਆ ਸਰਕਾਰ ਨੀ ਜਾਣ ਦਿੰਦੀ ਸਾਡੇ ਵਰਗੇ ਛੜਿਆਂ ਨੂੰ
ਉਹ ਫੇਰ ਵੀ ਦੱਸਤਾ ਸੀ ਕੀ ਮਸਲਾ ਹੈ ਸਿਰੇ ਕੋਲੇ ਸਾਰੇ ਮਸਲਿਆਂ ਦਾ ਹੱਲ ਹੈ ਭੁੱਕੀ ਡੋਡੇ ਮੁੱਕੇ ਨੇ ਉਹ ਦੱਸ ਉਹ ਦਬਾ ਦਿੰਦੇ ਆ ਅੱਛਾ ਬਾਈ ਸਿਰੇ ਦੇ ਹੁੰਦੇ ਕੋਈ ਪਿੰਡ ਚ ਤਕਲੀਫ ਚ ਰਹਿ ਜੇ ਤਾਂ ਹੋ ਹੀ ਨੀ ਸਕਦਾ ਬਾਈ ਗੱਲ ਤਾਂ ਤੈਨੂੰ ਮੈਂ ਦੱਸ ਦੇਣਾ ਹਾਂ ਪਰ ਗੱਲ ਥੋੜੀ ਪਰਦੇ ਵਾਲੀ ਆ ਉਹ ਤੇਰੇ ਕਿਹੜੇ ਪਰਦੇ ਨੇ ਛੜਿਆ ਤੇਰੇ ਜੱਚਾ ਨੀ ਬੱਚਾ ਨੀ ਨਹੀਂ ਬਾਈ ਕੁਝ ਗੱਲਾਂ ਪਰਦੇ ਵਾਲੀਆਂ ਹੁੰਦੀਆਂ ਨੇ ਸਮਝਿਆ ਕਰ ਬਾਕੀ ਤੂੰ ਆਪ ਸਿਆਣਾ ਚੱਲ ਤੂੰ ਘਰੇ ਹੀ ਆ ਜੀ ਫਿਰ ਠੀਕ ਆ ਬਾਈ ਪੀਨੇ ਆ ਠੀਕ ਆ ਘਰੇ ਦੱਸਦੀ ਕਿਹੜੇ ਪਰਦੇ ਵਾਲੀ ਗੱਲ ਹੈ ਤੇਰੀ ਠੀਕ ਆ ਬਾਈ ਮੈਂ ਘਰੇ ਆ ਜੂ ਫਿਰ ਹੈ ਸਵੇਰੇ ਆ ਜੂੰਗਾ ਹਾਂ ਸਵੇਰੇ ਆ ਜੀ ਠੀਕ ਆ ਬਾਈ ਠੀਕ ਹੈ ਚੱਲ ਠੀਕ ਆ ਬਜ਼ੁਰਗੋ ਚੱਲਦਾ ਮੈਂ ਤਾਂ ਫਿਰ ਠੀਕ ਆ ਬਾਈ ਫਿਰ ਇਹਨੂੰ ਹੋਰ ਬਥੇਰੇ ਪਿੰਡ ਦੇ ਕੰਮ ਨੇ ਚੱਲ ਠੀਕ ਆ ਮੈਂ ਵੀ ਚੱਲਦਾ ਫਿਰ ਹੈ ਮੈਂ ਵੀ ਕਰਨੇ ਨੇ ਕੰਮ ਕਰ ਜਾ ਕੇ ਤੂੰ ਤਾਂ ਵਿਹਲੇ ਹੋ ਲਓ ਜੀ ਮਹਿੰਦਰ ਤਾਂ ਮਾਂਜਿਆ ਗਿਆ ਚੜ ਗਿਆ ਸ਼ੇਰੇ ਦੇ ਧੱਕੇ ਠੱਗ ਦੇ ਹਾਂ ਬਿਲਕੁਲ ਚੜ ਗਿਆ ਹੁਣ ਨਹੀਂ ਬਚਦਾ ਮਾਂਜਿਆ ਗਿਆ ਬਿਲਕੁਲ ਮਾਂਜਿਆ ਗਿਆ ਸਤਿ ਸ਼੍ਰੀ ਅਕਾਲ ਜੀ ਵਧੀਆ ਵਧੀਆ ਰੇ ਰੂ ਪਾਉਣੇ ਹੋ ਹੈ ਮੈਨੂੰ ਦੱਸਣ ਦੇ ਮੈਂ ਵਿਹਲੀ ਸੀ ਅੱਛਾ ਅੱਛਾ ਆਹੋ ਮੈਂ ਵੀ ਉਰਾ ਪੁਰਾਣਾ ਬਾਈ ਘਰੀ ਆ ਸ਼ੇਰਾ ਅੱਛਾ ਅੱਛਾ ਚੱਲ ਫਿਰ ਮਿਲਦਾ ਠੀਕ ਆ ਬਾਈ ਫਿਰ ਹੈ ਲੰਘ ਵੀ ਨਾ ਜਾਵੇ ਲੀਡਰਾਂ ਦਾ ਕਿਹੜਾ ਇੱਕ ਪੰਗਾ ਗਾ ਹੀ ਨਹੀਂ ਪਤਾ ਕਿੱਦਾਂ ਲੰਘ ਜਾਣਾ ਸਰਦਾਰ ਸਾਹਿਬ ਘਰੀ ਹੋ ਉਹ ਕਿਹੜਾ ਬਾਈ ਮੈਂ ਆ ਜੀ ਮਹਿੰਦਰ ਆਇਆ ਮਹਿੰਦਰਾ ਲੰਘਿਆ ਖੁੱਲ੍ਹਾ ਹੀ ਆ ਬਾਹਰ ਕੁੱਤਾ ਤਾਂ ਨਹੀਂ ਖੁੱਲ੍ਹਾ ਜੀ ਕਦੇ ਪਾੜ ਦੇ ਨਾ ਨਾ ਖੁੱਲ੍ਹਾ ਨਹੀਂ ਹੈਗਾ ਆ ਜਾ ਬੰਨਿਆ ਹੋਇਆ ਹਾਂ ਹਾਂ ਕਰਾਂ ਇਹ ਕੰਮ ਜਿੱਦਾਂ ਚੰਡੀਗੜ੍ਹ ਗੇੜਾ ਵੱਜਿਆ ਤੈਨੂੰ ਕਿਹਾ ਤਾਂ ਹੈਗਾ ਓਏ ਵੱਡੀ ਗੱਲ ਤਾਂ ਮੋਹ ਪਿਆਰ ਦੀ ਆ ਤੂੰ ਗੱਲ ਸਮਝਿਆ ਕਰ ਤੁਹਾਡੇ ਦੋਏ ਭਾਈਆਂ 'ਚ ਫਰਕ ਨਾ ਪੈ ਜੇ 20-25 ਲੱਖ ਦੀ ਕਿੱਡੀ ਗੱਲ ਹੁੰਦੀ ਆ ਯਾਰ ਹਰਜਾ ਮਰਜਾ ਝੱਲਣਾ ਸਿੱਖੋ ਮਾੜਾ ਜਾ ਹਾਂ ਫਿਰ ਮੈਨੂੰ ਵਿੱਚ ਆਉਣਾ ਪੈਂਦਾ ਠੀਕ ਹੈ ਸਤਿ ਸ਼੍ਰੀ ਅਕਾਲ ਜੀ ਹੋਰ ਬਈ ਮਹਿੰਦਰਾ ਠੀਕ ਠਾਕ ਜੀ ਫਿਰ ਕਰਦਾ ਗੱਲ ਠੀਕ ਹੈ ਆ ਜਾ ਮਹਿੰਦਰਾ ਹਾਂ ਚਲੋ ਜੀ ਆ ਗਿਆ ਹਾਂਜੀ ਆ ਜਾ ਬਈ ਮਹਿੰਦਰਾ ਉਹ ਨਹੀਂ ਨਹੀਂ ਮਹਿੰਦਰਾ ਤਾਂ ਬੈਠ ਤਾਂ ਬੈਠ ਉਰੇ ਬਹਿ ਜਾ ਐਂ ਨਹੀਂ ਬਹਿੰਦੇ ਹੁੰਦੇ ਧੰਨਵਾਦ ਜੀ ਦਾਸ ਜੀ ਹੋ ਚਾਹ ਬਣਾਓ ਬਈ 2 ਕੱਪ ਮਿੱਠਾ ਰੋਕ ਕੇ ਪੱਤੀ ਠੋਕ ਕੇ ਹਾਂ ਬਈ ਮਹਿੰਦਰਾ ਦੱਸ ਕੀ ਗੱਲ ਹੈ ਆ ਬਿਜਲੀ ਮਹਿਕਮੇ ਨੇ ਮਾਰਤਾ ਮੈਨੂੰ ਤਾਂ ਐਤਕੀ ਜਮਾ ਹੀ ਜੀ ਕੀ ਗੱਲ ਹੋ ਗਈ ਮੈਂ ਸੁਣਿਆ ਇੱਕ ਤੋਂ ਪਤਾ ਲੱਗਿਆ ਮੈਨੂੰ ਵੀ ਆਪਣੀ ਰਿਸ਼ਤੇਦਾਰੀ ਪੈਂਦੀ ਹੈ ਜੀ ਸਾਹਿਬ ਨਾਲ ਓਏ ਹਾਂ ਹਾਂ ਉਹ ਤਾਂ ਆਪਣੀ ਘਰ ਦੀ ਗੱਲ ਹੈ ਇਹ ਕਿੱਡੀ ਕੁ ਗੱਲ ਹੈ ਇਹ ਤਾਂ ਆਪਣੇ ਖੱਬੇ ਹੱਥ ਦਾ ਕੰਮ ਹੈ 12,000 ਬਿੱਲ ਦਾ ਭੇਜਤਾ ਜੀ ਮੈਨੂੰ 12,000 ਤੁਹਾਨੂੰ ਪਤਾ ਜੀ ਮੈਂ ਗਰੀਬ ਬੰਦਾ ਗਾ ਇੱਕ ਮੈਂ ਪੱਖਾ ਚਲਾਉਣਾ ਇੱਕ ਬਲਬ ਚਲਾਉਣਾ ਗਾ ਮੇਰੇ ਕਿਹੜੇ ਏਸੀ ਲੱਗੇ ਹੋਏ ਨੇ ਗੇ ਹਾਂ ਇਹ ਤਾਂ ਹੈ ਮੇਰੀ ਮਦਦ ਕਰੋ ਸਰਦਾਰ ਸਾਹਿਬ ਚੱਲ ਕੋਈ ਗੱਲ ਨਹੀਂ ਕਰਾ ਦਾਂਗੇ ਮਹਿੰਦਰਾ ਤੇਰਾ ਕੰਮ ਓਏ ਮੇਰੀ ਗੱਲ ਸੁਣ ਮਹਿੰਦਰਾ ਤੂੰ ਆ ਬੰਦਾ ਘਰ ਦਾ ਠੀਕ ਹੈ ਜੀ ਹੁਣ ਤਾਂ ਹੋ ਗਿਆ ਕਬੇੜਾ ਹਾਂਜੀ ਆ ਚੱਕ ਚਾਹ ਚੱਕ ਬਿਸਕੁਟ ਖਾ ਪਹਿਲਾਂ ਤੂੰ ਟੈਂਸ਼ਨ ਨਾ ਲੈ ਜੰਮੀ ਹੁਣ ਤਾਂ ਦੇਖ ਹੋ ਗਿਆ ਕਬੇੜਾ ਹਾਂਜੀ ਹਾਂਜੀ ਤੜਕੇ ਚੱਲਾਂਗੇ ਆਪਾਂ 9:30 ਠੀਕ ਹੈ ਜੀ ਮੇਰੇ ਘਰੇ ਆ ਜੀ ਤੂੰ ਤੜਕੇ ਆ ਜੂੰਗਾ ਜੀ ਠੀਕ ਹੈ ਆ ਜੂ 6,000 ਰੁਪਏ ਦਾ ਹਿੱਲਾ ਕਰਕੇ ਆਈ 6 ਦਾ ਜੀ ਹਾਂ 6,000 ਰੁਪਏ ਦਾ ਠੀਕ ਹੈ ਜੀ ਸਮਝ ਗਿਆ ਗੱਲ ਠੀਕ ਹੈ ਜੀ ਤੜਕੇ ਘਰੇ ਆ ਜੀ ਆਪਾਂ ਬਾਗ ਚੱਲਾਂਗੇ ਕਰੰਟ 'ਚ ਠੀਕ ਹੈ ਜੀ ਹਾਂ ਲੈ ਲੈ ਬਿਸਕੁਟ ਲੈ ਲੈ ਕੋਈ ਵੱਡੀ ਗੱਲ ਨਹੀਂ ਟੈਂਸ਼ਨ ਨਾ ਲੈ ਕਰਾਵਾਂਗੇ ਤੇਰਾ ਕੰਮ ਕਰੀਓ ਸਰਦਾਰ ਸਾਹਿਬ ਵਾਹ ਵੀ ਮਹਿੰਦਰਾ ਆ ਗਿਆ ਜੀ ਮੈਂ ਤਾਂ ਚੱਲੀ ਜੀ ਆਪਾਂ ਹਾਂ ਮੈਨੂੰ ਪਤਾ ਵੀ ਤੂੰ ਹੀ ਹੋਵੇਂਗਾ ਆਇਓ ਜੀ ਫਿਰ ਚੱਲੀਏ ਆਪਾਂ ਤੂੰ ਐਂ ਕਰ ਸਾਈਕਲ ਅੰਦਰ ਲਾ
अच्छा जी आप अपने मोटरसाइकिल चलेंगे ठीक है जी ले आनू अंदर ला दे हूं तो ये भी ग्रीस कराया हुआ जी आप इतने बाद चलते लोड नहीं हूं आ जा उठे ला दा सामने जी ला दे मोटरसाइकिल चलेंगे आप टावर नूं मिलना खिड़की चल करा दो फिर गल करा दे ਮਾ ਮੂੰਹ ਟੱਕਣ ਨਾਲ ਕੀ ਹੋ ਜੂ ਜੀ ਭਲਾ ਉਹ ਤੂੰ ਅੰਦਰ ਆ ਜਾ ਯਾਰ ਬਾਲੀਆਂ ਗੱਲਾਂ ਨਾ ਕਰ ਚੱਲ ਮੇਰਾ ਚੱਲ ਮੇਰਾ ਕੋਈ ਗੱਲ ਨਹੀਂ ਉਹ ਇਹਨੂੰ ਕੀ ਪਤਾ ਹੈ ਇਹਨੂੰ ਪਤਾ ਹੀ ਨਹੀਂ ਹਜੇ ਮੇਰੀ ਜੜਤ ਬਾਰੇ ਇਹਦੀ ਬਾਤ ਜੀ ਕਰਾਉ ਜੀ ਤੁਸੀਂ ਕਹਿ ਕੇ ਇਹਨੂੰ ਮੈਂ ਚਕਾਉਂ ਆ ਜਾ ਮਿੰਦਰਾ ਹੁਣ ਨਾ ਪੁੱਲਾ ਪੈਰ ਕਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਜੈ ਸਾਹਿਬ ਭਲਾ ਗਏ ਹੋਇਆ ਕਿਤੇ ਕੰਮ ਹੈ ਕੋਈ ਤੁਸੀਂ ਮੈਨੂੰ ਦੱਸੋ ਜੈ ਸਾਹਿਬ ਨਹੀਂ ਹਲੇ ਮਿਲਦੇ ਰਿਸ਼ਤੇਦਾਰ ਆਈ ਆਪਾਂ ਜੈ ਸਾਹਿਬ ਦੇ ਕੋਈ ਗੱਲ ਨਹੀਂ ਕੰਮ ਦਾ ਦੱਸੋ ਕੀ ਹੈ ਰਿਸ਼ਤੇਦਾਰ ਹੈਗੇ ਹੋ ਕਲਰਕ ਸਾਹਿਬ ਗਰੀਬ ਬੰਦੇ ਦਾ ਬਿੱਲ ਅੱਧਾ ਕਰਾਉਣਾ ਜੀ ਆਪਾਂ ਐਂ ਬਿੱਲ ਅੱਧੇ ਹੁੰਦੇ ਨੇ ਉਹ ਤਾਂ ਜਿੰਨਾ ਆ ਗਿਆ ਭਰ ਨਹੀਂ ਪਊ ਐਂ ਕਿਵੇਂ ਭਰਨਾ ਪਊ ਜੀ ਉਹ ਤਾਂ ਪੱਖਾ ਸਾਡੀ ਬੈਠੇ ਰਹਿੰਦੇ ਹੋ ਅੰਦਰ ਇਹ ਤਾਂ ਭਰਨਾ ਪਊ ਜਿੰਨਾ ਆ ਗਿਆ ਅੱਛਾ ਜੀ ਭਰ ਕੇ ਤੁਰਦੇ ਲੱਗੋ ਆਉਦਾ ਕਿੱਥੋਂ ਕਿੱਥੋਂ ਆ ਜਾਂਦਾ ਮਿੰਟ ਕਲਰਕ ਸਾਹਿਬ ਇੱਕ ਮਿੰਟ ਆ ਗਿਆ ਜੀ ਆ ਮੇਰੀ ਗੱਲ ਸੁਣੋ ਜੀ ਇਹ ਹੈ ਬੰਦਾ ਸਿੱਧਾ ਸਾਦਾ ਹਾਂ ਇਹਨੂੰ ਬਿੱਲ ਗਲਤ ਆ ਗਿਆ ਉਹ ਗਲਤ ਮੇਰੇ ਰਾਏ ਕਿਵੇਂ ਆ ਜੂ ਹੁਣ ਸਰਕਾਰ ਗਲਤੀ ਪਾਉਂਦੀ ਹੈ ਮੇਰੀ ਗੱਲ ਤਾਂ ਸੁਣੋ ਤੁਸੀਂ 3000 ਰੁਪਏ ਦੀ ਰਸੀਦ ਕੱਟ ਕੇ ਮੈਨੂੰ ਦੇ ਦਿਓ ਕੱਚੀ ਰਸੀਦ ਦੇ ਦਿਓ ਮੈਨੂੰ ਉਹ ਆਏ ਮੈਂ ਨੌਕਰੀ ਤੋਂ ਥੋੜੀ ਲੈਣਾ ਹੈ ਜੇ ਕਿਸੇ ਨੇ ਸ਼ਿਕਾਇਤ ਕਰਤੀ ਫਿਰ ਉਹ ਸ਼ਿਕਾਇਤ ਕੌਣ ਕਰੂ ਜੀ ਛੜੂਆ ਬੰਦਾ ਇਹ ਇਹਦੇ ਮਾਂਗਰ ਮੂਰੇ ਕੌਣ ਆਗਾ ਸ਼ਿਕਾਇਤ ਕਰਨ ਵਾਲਾ ਉਹ ਆਏ ਨਹੀਂ ਮੈਂ ਕੱਟ ਕੇ ਦੇ ਸਕਦਾ ਤੁਸੀਂ ਘਰ ਆਈ ਲక్ష్ਮੀ ਮੋੜੀ ਨਹੀਂ ਉਹ ਆਏ ਨਹੀਂ ਮੈਂ ਕੱਟ ਕੇ ਦੇ ਸਕਦਾ ਯਾਰ ਮੰਨੀ ਦੀ ਹੁੰਦੀ ਹੈ ਗੱਲ ਐਂ ਕੱਟ ਕੇ ਦਿੰਦਾ ਹੁੰਦਾ ਫਿਰ ਕਾਹਦੀਆਂ ਗੱਲਾਂ ਨੇ ਜੇ ਐਂ ਬਿੱਲ ਘਟਣ ਲੱਗ ਗਏ ਕਲਰਕ ਸਾਹਿਬ ਕੁਛ ਨਹੀਂ ਉਹ ਨਹੀਂ ਤੂੰ ਮੰਨਿਆ ਕਰ ਗੱਲ ਚੱਲ ਤੁਸੀਂ ਮੈਨੂੰ ਇੱਕ ਪਰਚੀ ਦੇ ਦਿਓ ਜੀ ਕਿਉਂ ਪਰਚੀ ਕਰੇ ਖਾਤਰ ਦੇ ਦਾਂ ਤੈਨੂੰ ਚੱਲ ਖਾਲੀ ਪਰਚੀ ਦਾ ਦੇ ਦਿਓ ਜੀ ਬਾਕੀ ਮੈਂ ਸਮਝੂ ਆਪੇ ਮੈਂ ਜਾਣਾ ਮੇਰਾ ਕੰਮ ਜਾਣਾ ਤੁਸੀਂ ਖਾਲੀ ਪਰਚੀ ਸਿਆਹੀ ਕੁਛ ਕਰਨ ਆਉਨੇ ਉਰੇ ਥੱਕ ਪੜ ਠੀਕ ਹੈ ਜੀ ਮੈਂ ਤਾਂ ਐਂ ਕਹਿੰਦਾ ਤੀ ਘਰ ਆਈ ਲੱਛ ਉਹ ਜਾਓ ਜਾਓ ਤੁਸੀਂ ਰਹਿਣ ਦਿਆ ਕਰੋ ਇੰਗਾ ਜੇ ਕੰਮਾਂ ਨੂੰ ਇਹ ਜਈ ਸਾਹਿਬ ਮੈਨੂੰ ਜਾਣ ਦੇ ਮੈਂ ਨਹੀਂ ਨੌਕਰੀ ਲੈ ਗਈ ਫੇਰ ਚਲੋ ਤੁਸੀਂ ਕਿਹੜਾ ਮੰਨਣਾ ਜੀ ਉਹ ਤੂੰ ਮਿੰਦਰਾ ਉਰੇ ਆ ਕੇ ਖੜ ਗਿਆ ਮੈਂ ਤੇਰਾ ਕੰਮ ਕਰਾਉਣਾ ਹੈ ਯਾਰ ਅੰਦਰ ਉਹ ਤਾਂ ਕਿਵੇਂ ਬੋਲਦਾ ਬਾਈ ਪੁੱਠਾ ਉਹ ਬੋਲਦਾ ਨਹੀਂ ਮੇਰੀ ਗੱਲ ਸੁਣ ਲੈ ਇਹਨਾਂ ਨੂੰ ਆਪਦੀ ਕੁਰਸੀ ਦਾ ਖਤਰਾ ਹੁੰਦਾ ਇਹ ਹਰੇਕ ਬੰਦੇ ਮੂਹਰੇ ਗੱਲ ਨਹੀਂ ਕਰਦੇ ਹੁੰਦੇ ਹਾਂ ਸਮਝ ਨਹੀਂ ਹੁੰਦੀ ਆ ਗੱਲ ਸਹੀ ਗੱਲ ਆ ਬਾਈ ਠੀਕ ਹੈ ਠੀਕ ਹੈ ਤੂੰ ਮੈਨੂੰ 30,000 ਰੁਪਇਆ ਫੜਾ ਮੈਂ ਕਰਕੇ ਆਉਣਾ ਗੱਲ ਨਮੇੜ ਕੇ ਆਉਣਾ ਉਹਦੇ ਨਾਲ ਠੀਕ ਹੈ ਠੀਕ ਹਾਂ ਲੈ ਫੜਾ ਆ ਲੈ ਜਾ ਲੈ ਇਹਦੇ ਵਿੱਚ ਹੀ ਨੇ ਬਾਈ ਪੈਸੇ ਮਹਿੰਦਰ ਦਾ ਗਲਤ ਜਿੱਦੇ ਉਹਦਾ ਹੁਣ ਬਿੱਲ ਆਊ ਤਾਂ ਮੇਰੇ ਕੋਲ ਬਿੱਲ ਆ ਗਿਆ ਭਰ ਦਾਂਗੇ ਜਿਹੜਾ ਹੂ ਥੋੜਾ ਘਣਾ ਉਹ 30,000 ਆਪਣੀ ਜੇਬ ਚ ਹੈ ਕੋਈ ਚੱਕਰ ਹੀ ਨਹੀਂ ਜਦੋਂ ਆਊ ਕਹਾਂ ਨੂੰ ਦੇਖੀ ਜਾਓ ਕੀ ਬਣੂ ਲੈ ਮਿੰਦਰਾ ਉਹ ਮਿੰਦਰਾ ਹਾਂ ਬਾਈ ਤਾਂ ਉਹੀ ਡਰੀ ਜਾਂਦਾ ਤੀ ਇਹਦਾ ਗੱਲ ਹੀ ਕੁਛ ਨਹੀਂ ਤੀ ਅੱਛਾ ਇਹਦਾ ਮੈਂ ਗੱਲ ਕਰਾਈ ਤੋਂ ਫੋਨ ਲਾਇਆ ਹਾਂ ਕਲਰਕ ਜਿਹਦਾ ਪਾਣੀ ਭਰੇ ਮੇਰਾ ਅੱਛਾ ਹਾਂ ਫਿਰ ਬਿੱਲ ਮੈਂ ਤੇਰਾ ਭਰਤਾ ਤੇਰਾ ਬਣ ਗਿਆ ਕੰਮ ਪਾਰਟੀ ਹੋ ਗਈ ਤੇਰੇ ਕਹਿੰਦੀ ਠੀਕ ਹੈ ਸਮਝ ਗਿਆ ਗੱਲ ਪਾਰਟੀ ਬੜੀ ਮਰਜ਼ੀ ਬਾਈ ਮੈਂ ਤਾਂ ਇਹ ਤੋਂ ਬਚਾ ਲਿਆ ਤੈਂ ਮੈਂ ਤਾਂ ਉੱਜੜ ਜਾਂਦਾ ਇੰਨਾ ਭਰ ਕੇ ਬਿੱਲ ਕੋਈ ਵੱਡੀ ਗੱਲ ਹੀ ਨਹੀਂ ਉਹੀ ਤਾਂ ਗੱਲ ਆ
ਮੇਰੀ ਗੱਲ ਸੁਣ, ਇਹ ਤੇਥੋਂ ਸੰਕ ਗਿਆ ਸੀ ਬੜਾ ਜਾ। ਅੱਛਾ, ਇਹ ਆਏ ਹਰੇਕ ਬੰਦੇ ਪੂਰੇ ਗੱਲ ਨਹੀਂ ਕਰਦੇ ਹੁੰਦੇ। ਆਹੋ ਭਾਈ, ਡਰ ਆ ਗਿਆ ਨੌਕਰੀ, ਮੇਰੀ ਤਾਂ ਬਣਾਉਣੀ ਜਾਣੀ ਆ, ਮੈਨੂੰ ਤਾਂ ਜਾਣਦਾ ਸੀ ਤੇਰੇ ਸਾਹਮਣੇ ਡਰਾਮਾ ਕਰਦਾ ਸੀ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਨਾ ਮੈਂ ਸਮਝ ਗਿਆ ਸੀ, ਤਾਂ ਹੀ ਸਮਝ ਗਿਆ ਸੀ ਮੈਂ। ਮੇਰਾ ਹਿੱਸਾ ਹੁਣ ਤੇਰਾ, ਦੱਸ ਭਾਈ ਤੂੰ ਵੀ ਕੀ ਸੇਵਾ ਕਰੀਏ ਸਰਦਾਰ ਦੀ। ਸੇਵਾ ਤਾਂ 2000 ਮੇਰਾ ਤੀ ਯਾਰ, 2000 ਤਾਂ ਨਹੀਂ ਮੇਰੇ ਕੋਲ ਹੈਗਾ। ਕੀ ਗੱਲ, ਮੈਨੂੰ ਤਾਂ ਸਾਰੇ ਮਸਾਂ 6000 ਸੀ, ਮੇਰੇ ਤਾਂ 5-400 ਸੀ ਘਰੇ ਜੇ ਹੋਇਆ। ਹੁਣ 5-400 ਘੱਟ ਹੈ ਭਾਈ, 4 ਤਾਂ ਨਹੀਂ ਹੈਗਾ, ਮੈਂ ਤੈਨੂੰ ਕਹਿੰਦਾ 400 ਤਾਂ ਹੂ। ਹਾਂ ਨਾ, ਇਹ ਤਾਂ 500 ਆ ਪੂਰਾ, 500 ਕਰ ਦੂੰ। ਕਰ ਦੇਗਾ? ਹਾਂ ਹਾਂ ਹਾਂ, ਬਸ ਠੀਕ ਹੈ। ਹਾਂ 500 ਤਾਂ ਜਾਣ ਸਾਹਿਬ, ਕੋਈ ਚੱਕਰ ਨਹੀਂ, ਤੇਰੀ ਰਸੀਦ ਮੇਰੇ ਕੋਲ, ਜਦੋਂ ਗਾਹਾਂ ਨੂੰ ਬਿਲਾਇਆ ਤੇਰਾ ਕੋਈ। ਹਾਂ ਸਮਝ ਗਿਆ, ਠੀਕ ਹੈ, ਮੇਰੇ ਕੋਲ ਆਈ ਪਹਿਲਾਂ। ਠੀਕ ਹੈ ਠੀਕ ਆ, ਉਹ ਸਮਝ ਗਿਆ। ਹਾਂ ਹਾਂ ਹਾਂ, ਕੋਈ ਚੱਕਰ ਨਹੀਂ, ਤੈਨੂੰ ਹੁਣ ਡਰਨ ਦੀ ਲੋੜ ਨਹੀਂ ਕਿਸੇ ਵੀ। ਲੈ ਆਪਾਂ ਕਿਉਂ ਡਰਾਂਗੇ ਕਿਸ ਤੋਂ, ਚੱਲ ਚੱਲੀਏ। ਠੀਕ ਹੈ ਠੀਕ ਹੈ, ਚੱਲੀਏ ਤੇਰੇ ਹੁੰਦੇ ਕਹਦਾ ਡਰ ਆਪਾਂ ਮਲੇ ਆਉਂ। ਧੰਨਵਾਦ ਭਾਈ ਤੇਰਾ ਹੈ। ਸਕੂਲ ਸਕਾਲ ਦਾ ਜਮੀ ਨਹੀਂ ਲੱਗਦੇ ਫਿਰ ਤੁਹਾਡੇ, ਹਨਾ ਹੋਏ ਘਰੇ ਘੁਰੇ ਵੀ ਮੇਲਾ ਦਾ ਕਿਹੜਾ ਪੜਦੇ ਹੋਗੇ? ਕਾਹਨੂੰ ਪੜ੍ਹਨਾ ਹੈ, ਕਾਹਨੂੰ ਪੜ੍ਹਨਾ ਹੈ? ਤੇਰੇ ਪਿਓ ਨਾਲੇ ਮੇਰੇ ਕੋਲ ਭੇਜੀ, ਚੰਗਾ ਦੋਹਾਂ ਕਰੂੰਗਾ ਯਾਦ ਕੇ, ਮੈਂ ਵਧੀਆ ਸਕੂਲ ਚ ਲਵਾਉਂ ਤੈਨੂੰ। ਚੰਗਾ, ਹਾਂ ਤੁਸੀਂ ਵੀ ਸੁਣ ਲਓ ਲੈਣੇਦਾਰਾ, ਮਹਿੰਦਰ ਕਾਕਰ ਕਿਹੜਾ ਭਲਾ? ਸਤਿ ਸ੍ਰੀ ਅਕਾਲ ਕਰਕ ਸਾਹਿਬ। ਕੀ ਹਾਲ ਨੇ ਲੈਣੇਦਾਰਾ? ਜਈ ਨੂੰ ਲੈ ਕੇ ਆਇਆ ਉਹਦੇ, ਕਹਿੰਦਾ ਤੀ ਰਿਸ਼ਤੇਦਾਰ ਨੂੰ ਮਿਲਣ, ਅੱਜ ਲੈ ਹੀ ਆਇਆ ਮੈਂ। ਰਿਸ਼ਤੇਦਾਰ ਕਿਵੇਂ? ਜਈ ਸਾਹਿਬ ਰਿਸ਼ਤੇਦਾਰੀ, ਕਹਿੰਦਾ ਤੀ ਤੁਹਾਡੇ ਨਾਲ ਰਿਸ਼ਤੇਦਾਰੀ। ਕਰਕ ਸਾਹਿਬ ਇਹਨਾਂ ਨਾਲ ਆਪਣੀ ਦੂਰ ਦੀ ਰਿਸ਼ਤੇਦਾਰੀ ਹੈ ਜੀ, ਇਹ ਤੁਹਾਨੂੰ ਮੈਂ ਕਦੇ ਵਿਹਲੇ ਟਾਈਮ ਗਰੈਡ ਚਾ ਕੇ ਦੱਸੂ, ਸਮਝ ਗਏ ਜੀ? ਠੀਕ ਹੈ ਠੀਕ ਹੈ, ਹਾਂ ਜੀ ਕੋਈ ਗੱਲ ਨਹੀਂ, ਚੱਲ ਲਾਣੇ ਵਾਲਾ। ਹੁਣ ਮਹਿੰਦਰ ਕੇ ਘਰੇ ਲੈ ਕੇ ਚੱਲ, ਮਹਿੰਦਰ ਕਾਕਰ ਦਿਖਾ ਮਾੜਾ ਜਿਹਾ, ਮਹਿੰਦਰ ਕੇ ਘਰੇ। ਹਾਂ ਹਾਂ, ਫਸ ਗਏ ਮੇਰੇ ਸਾਲੇ, ਹੁਣ ਕੀ ਕਹੀਏ। ਮਹਿੰਦਰ ਕੇ ਘਰੇ ਜਾਣਾ ਤੁਸੀਂ? ਹਾਂ ਹਾਂ, ਮਹਿੰਦਰ ਕਾਕਰ ਦਿਖਾਈ ਮਾੜਾ। ਤੁਸੀਂ ਐਂ ਕਰੋ, ਦਰਵਾਜ਼ੇ ਅੰਦਰ ਜਾ ਕੇ ਕਲਰਕ ਸਾਹਿਬ, ਪੰਜਵਾਂ ਘਰ ਹੈ ਲਾਣੇ ਵਾਲਾ, ਤੂੰ ਨਾਲ ਹੀ ਵਗ ਚੱਲ ਇੱਥੇ ਤੱਕ। ਉਹ ਨਹੀਂ ਨਹੀਂ ਬਾਈ, ਮੈਨੂੰ ਕੰਮ ਆ ਗਿਆ, ਮੈਂ ਮੱਕੀ 'ਚ ਪਾਣੀ ਛੱਡ ਰੱਖਿਆ ਖੇਤ, ਤੁਸੀਂ ਜਾ ਆਓ ਅੰਦਰ, ਜਿਹਨੂੰ ਮਰਜ਼ੀ ਪੁੱਛ ਲਓ। ਮੈਂ ਦਰਵਾਜ਼ਾ ਹੈ ਉੱਥਾ ਘਰ, ਹਾਂ ਚੌਥਾ ਪੰਜਵਾਂ ਘਰ ਹੈ। ਚੱਲ ਕਲਰਕ ਘਰ, ਚੰਗਾ। ਸੇਰਾ ਗਿਆ ਸੀ ਜੀ ਬਾਈ, ਮੈਨੂੰ ਬਿਲ ਆਇਆ ਸੀਗਾ ਜੀ 12000, ਤੇ ਅਸੀਂ 6000 ਭਰ ਕੇ ਆਏ ਜੀ, ਮੈਂ ਤੇ ਸੇਰਾ ਬਾਈ। 6000 ਤੂੰ ਕਿਹਨੂੰ ਭਰਿਆ? ਦੇਖ ਨਹੀਂ ਉਹਦਾ ਤੂੰ ਆਨਾ ਵੀ ਭਰਾਇਆ, ਨਾਲੇ ਤੈਨੂੰ 12000 ਕਿਵੇਂ ਆਜੂ ਇੱਕ ਬਲਬ ਦਾ? ਤੂੰ ਕਿਹਨੂੰ ਨਾਲ ਲਿਆਉਣਾ ਜਾਣਾ? ਤੇਰੇ ਨਾਲ ਉਹੀ ਚੇਪੀ ਲਾ ਗਿਆ ਤੈਨੂੰ, ਨਾਲੇ ਰਸੀਦ ਦੇ ਕਿੱਥੇ ਪ੍ਰੂਫ ਚਾਹੀਦਾ? ਰਸੀਦ ਤਾਂ ਜੀ ਸੇਰੇ ਕੋਲ ਆ ਜੀ ਬਾਈ ਕੋਲ। ਫਿਰ ਮੰਗਾ ਉਤੋਂ ਜਾਂ ਬੁਲਾ ਉਹਨੂੰ, ਫਿਰ ਰਸੀਦ ਚਾਹੀਦੀ ਹੈ। ਮੈਨੂੰ ਚੇਪੀ ਲਾ ਗਿਆ 6000 ਝੂਠ ਮਾਰ ਗਿਆ ਤੇਰੇ ਕੋਲ। ਤੂੰ ਕਹਿੰਦਾ ਮੈਂ 6000 ਭਰਿਆ, ਕਲਰਕ ਕਹਿੰਦਾ ਮੈਂ ਭਰਾਇਆ ਨਹੀਂ, ਰਸੀਦ ਕਿਵੇਂ ਲਿਖੜੂ ਫਿਰ ਜੇ ਭਰਾਇਆ ਨਹੀਂ? ਜਨਾਬ ਮੈਂ ਤਾਂ ਜੀ ਗਰੀਬ ਬੰਦਾ ਜੀ, ਠੀਕ ਹੈ ਜੀ, ਮੈਂ ਤਾਂ ਡਰ ਗਿਆ ਜੀ, 12000 ਆ ਗਿਆ ਮੈਨੂੰ ਵੀ, ਮੈਂ ਵੱਢਿਆ ਜਾਊਂਗਾ ਜੀ। ਅਸੀਂ ਤੇਰਾ ਬਿੱਲ ਸਹੀ ਕਰਕੇ ਲੈ ਕੇ ਆਇਆ। ਹਾਂਜੀ, ਮੈਂ ਤਾਂ ਸ਼ੇਰਾ ਕਹਿੰਦਾ ਮੈਂ 6000 ਚ ਨਿਮੇੜ ਦੂੰਗਾ ਜੀ। ਜਨਾਬ ਮੇਰੀ ਗੱਲ ਸੁਣੋ ਜੀ, ਮੈਂ ਆ ਸੜਾ ਜਾਵਾਂ, ਠੀਕ ਆ, ਇਕੱਲਾ ਕਹਿ ਰਿਹਾ ਮੈਂ ਰਹਿਣਾ ਘਰੇ, ਠੀਕ ਆ ਜੀ। ਮੈਨੂੰ 12000 ਬਿੱਲ ਦਾ ਗਿਆ ਸੀ, ਮੈਂ ਜੀ ਉਹਦੇ ਪੈਰੀ ਹੱਥ ਲਾ ਕੇ ਜੀ ਸ਼ੇਰੇ ਬਾਈ ਨੂੰ ਨਾਲ ਲੈ ਗਿਆ, ਮੇਰਾ ਬਿੱਲ ਮਾਫ਼ ਕਰ, ਤਾਂ ਹੀ ਤੇਰਾ ਬਿੱਲ ਸਹੀ ਕਰਕੇ ਲੈ ਗਿਆ, ਕਿੱਥੇ 12000 ਇਕੱਠਾ ਕਰਦਾ ਫਿਰੇਗਾ? ਤੇਰਾ ਬਿੱਲ ਗਲਤ ਆ ਗਿਆ ਸੀ, ਤਾਂ ਹੀ ਮੈਂ ਆ ਪਾਇਆ ਕਲਰਕ ਨਾਲ ਚੱਲ ਕੇ। ਫਿਰ ਇਹਦਾ ਹੀ ਹੁਣ ਮੈਨੂੰ ਸ਼ੇਰਾ ਧੋਖਾ ਦੇਗਾ ਜੀ, ਮੈਂ ਤਾਂ 6000 ਦੀ ਚੇਪੀ ਲਾ ਗਿਆ। ਇਹ ਸ਼ੇਰਾ ਸ਼ੇਰੇ ਨਾਲ ਆਪ ਸਮਝੀ, ਮੈਨੂੰ ਚਾਹੀਦੀ ਰਸੀਦ, ਸਾਨੂੰ ਰਸੀਦ ਚਾਹੀਦੀ, ਦਫ਼ਤਰ ਆ ਜੀ ਲੈ ਕੇ ਰਸੀਦ, ਚੱਲ ਮੈਂ ਸ਼ੇਰੇ ਨੂੰ ਹੀ ਮਿਲਦਾ ਜੀ। ਟੱਕਰ ਮੈਨੂੰ ਕਿਹਾ, ਕਹਿੰਦਾ ਰੁਪਿਆ 400 ਰਹਿ ਗਿਆ, 500 ਫੜ ਕੇ ਜੇਬ ਚ ਪਾ ਲਿਆ ਕੇ 1000 ਰੁਪਿਆ ਲੈਂਦੇ ਨੇ। ਉਹ ਤਾਂ ਵਿਚਾਰੇ ਕਹਿੰਦੇ ਭਾਈ ਤੇ ਤਾਂ ਦੁੱਖੀ ਨੀ ਲੈਂਦੇ ਅਸੀਂ ਯਾਰ, ਪਿੰਡ ਦਾ ਬੰਦਾ ਹੱਥ ਹੁੰਦੀ ਆ, ਕਹਿੰਦਾ ਡਲਾ ਗੁੜਦਾ ਦੇ ਜੀ, ਝੁੱਟ ਨੂੰ ਹੋਰ ਕੀ ਹੁੰਦਾ ਮੇਰੇ ਸਾਲਾ, ਜੇ 500 ਦਾ ਨਾਂ ਤਾਂ ਤੂੰ 2000 ਮੜਵਾਇਆ ਨਾ ਸੇਰਾ, ਮੈਨੂੰ ਜਿੰਦਰ ਨਾ ਕੋਈ ਟੱਕਰ ਤਾਂ ਸਹੀ ਤੂੰ ਕਿਹਾ, ਤੂੰ ਜਾ ਕੇ ਜਾ ਕੀ ਲੰਘਦਾ ਮੇਰੇ ਕੋਲ, ਮੈਨੂੰ ਪਹਿਲੀ ਕਰੋਧ ਬਹੁਤ ਆਇਆ ਪਿਆ, ਝੱਪ ਦੂੰ ਮੇਰੇ ਸਾਲੇ ਸਿਰੇ ਨੂੰ ਮੈਂ।
ਮੇਰਾ ਸਾਲਿਆ ਟੱਕਰ ਤਾਂ ਸਹੀ ਅਜੇ ਤੈਨੂੰ ਸੁੱਕਾ ਨਹੀਂ ਸਾਤਾ ਸੇਰਿਆ ਮਿਲਤਾ ਸਹੀ ਕਿਹਾ ਤੂੰ ਮੈਨੂੰ ਉਹ ਇੱਧਰ ਸ਼ੇਰਾ ਨਹੀਂ ਦੇਖਿਆ ਓਏ ਤੂੰ ਨਹੀਂ ਦੇਖਿਆ ਸੇਰਾ ਜੇ ਮੈਂ ਦੇਖਣਾ ਤੇਰੇ ਤੋਂ ਕਿਉਂ ਪੁੱਛਦਾ ਤੂੰ ਮੈਨੂੰ ਗੱਲ ਸੁਣ ਲਾ ਮੈਨੂੰ ਰਾਹ ਦੱਸ ਦੇ ਬਾਈ ਬਣ ਕੇ ਮਿੰਦਰਾ ਮੈਂ ਬਾਹਲਾ ਔਖਾ ਮੈਂ ਅੱਜ ਗਾਟਾ ਲਾ ਦੂੰ ਮੇਰੇ ਸਾਲੇ ਦੀ ਗੱਲ ਹੋ ਗਈ ਹੋਣਾ ਕੀ ਆ ਹਾਂ ਮੈਨੂੰ ਕਹਿੰਦਾ ਪਾ ਕੇ ਝੂਟੇ 'ਚ ਮੇਰਾ ਅੱਧਾ ਅੱਛਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੈਂ ਸਮਰਾ ਲਿਆਉਂਗਾ ਹਾਂ ਹੈਂ ਭਾਈ ਮੈਨੂੰ ਕਹਿੰਦਾ ਰੁਪਇਆ 1000 ਲੈਂਦੇ ਨੇ 100 ਰੁਪਇਆ ਮੈਂ ਘਟਾ ਦੂੰ 900 ਰੁਪਇਆ ਦੇ ਆਈ ਅੱਛਾ ਮੈਂ ਕਿਹਾ ਚੱਲ ਇਹ ਵੀ ਗੱਲ ਸਹੀ ਹੈ ਜਦੋਂ ਅੱਧਾ ਬੰਦੇ ਦਾ ਹਾਂ ਹਾਂ 500 ਤਾਂ ਮੇਰੇ ਸਾਲੇ ਨੇ ਖੜੇ ਪੈਰ ਲੈ ਲਿਆ ਮੈਥੋਂ ਕਹਿੰਦਾ ਮੈਂ ਆਪੇ ਕਹਿ ਦੂੰ ਉਹਨਾਂ ਨੂੰ ਹੈਂ ਜਦੋਂ ਮੈਂ ਭਾਈ ਗਿਆ ਉਹਨਾਂ ਦੇ ਉਹ ਕਹਿੰਦੇ ਅਸੀਂ ਜਦੋਂ ਮੈਂ ਸਮਰੀ ਕਹਿੰਦੇ ਬਾਈ ਅਸੀਂ ਤਾਂ ਰੁਪਈਏ ਹੀ ਨਹੀਂ ਲੈਂਦੇ ਤੇਥੋਂ ਯਾਰ ਤੂੰ ਤਾਂ ਪਿੰਡ ਦਾ ਬੰਦਾ ਅੱਛਾ ਦੂਜੀ ਗੱਲ ਮੇਰਾ ਸਾਲਾ ਝੋਟਾ ਕਣਾ ਨਿਕਲ ਗਿਆ ਬਾਈ ਸਾਰਾ ਰਵਾ ਖਰਾਬ ਹੋ ਗਿਆ ਮੈਂ ਤਾਂ ਗਾਟਾ ਲਾ ਦੂੰ ਮੇਰੇ ਸਾਲੇ ਦਾ ਤੂੰ ਕਾ ਭਾਲਦਾ ਤੂੰ 500 ਨੂੰ ਰੋਣਾ ਮੇਰੇ ਨਾਲ 6000 ਦੀ ਠੱਗੀ ਲਾ ਗਿਆ ਮੇਰਾ ਸਾਲਾ ਸਹੀ ਔਰ ਮੇਰਾ ਆ ਗਿਆ ਬਿਲ ਗਲਤ 12000 ਦਾ ਠੀਕ ਆ ਮੈਨੂੰ ਕਹਿੰਦਾ ਮੈਂ 6000 ਚ ਕਰਾ ਦੂੰ ਤੇਰਾ ਜਈ ਸਰ ਮੇਰਾ ਰਿਸ਼ਤੇਦਾਰ ਆ ਜਦੋਂ ਮੈਂ ਜਈ ਮੇਰੇ ਲਈ ਸਿੱਧਾ ਆਇਆ ਘਰੇ ਉਹ ਕਹਿੰਦਾ ਰਾਜੇ ਤੱਕ ਤੇਰਾ ਬਿਲ ਗਲਤ ਆ ਗਿਆ ਹੋਰ ਹੁਣ ਮੈਂ ਲੱਭਦਾ ਫਿਰਦਾ ਮੈਨੂੰ 6000 ਨੂੰ ਥੁੱਕ ਲਾ ਗਿਆ ਮੈਂ ਤਾਂ 1000 ਦਾ ਬਾਈ ਮੈਂ ਤਾਂ ਜਿਹੜਾ 500 ਦਿੱਤਾ ਮੈਂ ਤਾਂ 2000 ਮੜਵਾਉਂ ਮੇਰੇ ਸਾਲੇ ਦਾ ਗਾਟਾ ਲਾ ਦੂੰ ਮੈਂ ਮੇਰੀ ਗੱਲ ਸੁਣਾ ਮੇਰੇ ਲਈ 6 ਚੋਂ ਵੀ ਮੈਂ ਤੈਨੂੰ ਦੇਊਂ ਮੈਨੂੰ ਲੱਭ ਹੋ ਹੈ ਕਿੱਥੇ ਆ ਆਇਆ ਖੇਤ ਹੂੰ ਚੱਲ ਮੇਰੇ ਨਾਲ ਚੱਲ ਮੇਰੇ ਸਾਲੇ ਮਾਰ ਕੇ ਜੰਗ ਅੱਜ ਬਾਹਰ ਚ ਰੂੜੀ ਚੱਕਣੀ ਆ ਤੂੰ ਮੈਨੂੰ ਤੂੰ ਮੈਨੂੰ ਸੜਾਈ ਨਾ ਮੈਂ ਮੇਰੇ ਨਾਲ ਦਾ ਗਾਟਾ ਲਾ ਦੂੰ ਮੈਨੂੰ ਸੁਣਾਈ ਨਾ ਚੱਲ ਚੱਲ ਤੂੰ ਆਪਣਾ ਤਾਂ ਲੋਟ ਆ ਗਿਆ ਮਹਿੰਦਰ ਵਾਲੇ ਰੁਪਈਆਂ ਦਾ ਲਵਾਤਾ ਕੰਪਿਊਟਰ ਕਰਾ ਜਿੰਦਰਾਂ ਦਾ ਲੈ ਲਿਆ ਪਾਣੀ ਮੁੱਲ ਆ ਫਿਰਦਾ ਸਾਰੇ ਪਾਣੀ ਪਾਣੀ ਜਲ ਥਲ ਕਰਤਾ ਕੰਮ ਆਈ ਕਿਸੇ ਤੋਂ ਠੱਕ ਕੇ ਹੁਣ ਜੀਰੀ ਦੀ ਲਵਾਈ ਕੱਢੂ ਛੱਡਦਾ ਨਹੀਂ ਕਿਸੇ ਨੂੰ ਮੇਰੇ ਸੱਟ ਮੇਰੇ ਸਾਲ ਦੇ ਖੁੰਡਾ ਖੁੰਡਾ ਵੱਡਾ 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 ਭੈਣਾ ਮਾੜਾ ਕੀ ਕਰਤਾ ਗੱਲ ਸੁਣ ਮਿੰਦਰਾ ਗੱਲ ਕਰ ਲੈਂਦੇ ਤੂੰ ਗੱਲ ਸੁਣੋ ਗੱਲ ਸੁਣ ਮੇਰੀ ਤੂੰ ਮੈਨੂੰ ਕਹੀ ਕੇ ਮੱਝ 1000 ਰੁਪਏ ਚ ਸਮਰਦੀ ਹੈ ਤੂੰ ਮਥਾ 500 ਲੈ ਗਿਆ ਉਹਨਾਂ ਨੇ ਤਾਂ ਰੁਪਈਆ ਨਹੀਂ ਦਿੱਤਾ ਵਿਚਾਰਿਆਂ ਨੇ ਉਹ ਭਾਈ ਲੈਂਦੇ ਨੇ ਉਹ ਤੈਨੂੰ ਜਾਣ ਕੇ ਤੂੰ ਵੱਡਾ ਤਲਾਕ ਹੈ ਤੂੰ ਵੱਧ ਤਲਾਕ ਬਣਦਾ ਤੂੰ ਮੈਨੂੰ ਗਰੀਬ ਬੰਦੇ ਨੂੰ 6000 ਦਾ ਥੁੱਕ ਲਾਦਾ ਬੇਲ ਆਇਆ ਮੇਰਾ 600 ਦਾ ਫਿਰ ਮੇਰਾ ਮਾਰਨਾ ਉਹ ਭਾਈ ਮਾਰਨਾ ਕਹਿੰਦਾ ਮੈਂ ਤੂੰ ਪਰਿਆ ਨਾ ਆਏ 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 ਪਾਜ ਲੇਗਾ ਆਏ ਪਾਜ ਲੇਗਾ ਆਏ ਆਏ ਪਾਜ ਲੇਗਾ ਤੂੰ ਭਾਈ ਗੱਲ ਸੁਣ 1 ਮਿੰਟ ਗੱਲ ਸੁਣ ਲੈਣ ਮੇਰੀ ਗੱਲ ਸੁਣ ਲੋ ਭਾਈ ਸੁਣ ਲੋ ਮਿੰਦਰਾ ਭਾਈ ਬਣ ਕੇ ਰੁਪਿਆ 2000 ਦੇ ਦੀ ਮੈਨੂੰ ਠੱਗੀਆਂ ਮਾਰਦਾ ਨਾ ਤੂੰ ਸਾਰੇ ਪਿੰਡ ਨਾਲ ਠੱਗੀਆਂ ਮਾਰਦਾ ਤੈਨੂੰ ਐਂ ਲੱਗਾ ਵੀ ਮੇਰੇ ਸਾਲਿਆ ਕੋਈ ਟੱਕਰ ਵਾਲਾ ਜ਼ਮੀਨ ਹੀ ਨਾ ਬਾਈ ਕੋਈ ਕੋਈ ਠੱਗੀ ਨਹੀਂ ਮਾਰੀ ਤੂੰ ਮੇਰੇ ਸਾਲਿਆ ਕਾਨੇ ਝੋਟੇ ਤੋਂ ਸਾਡੀ ਮੈਂ ਸਮਰਾਤੀ ਸਾਰਾ ਰਵਾ ਖਰਾਬ ਕਰਾਤਾ ਮੇਰੇ ਸਾਲਿਆ ਤੈਨੂੰ ਮੈਂ ਵੜ ਦੂੰ ਤੈਨੂੰ ਮੈਂ ਸਹਿਰਿਆ ਲੁੱਚਾ ਬੰਦਾ ਤੂੰ ਇੱਕ ਨਾ ਬੰਦਾ ਲੁੱਚਾ ਸਹਿਰਿਆ ਭੱਜ ਲੈ ਤੱਕ ਭੱਜਿਆ ਜਾਂਦਾ ਭੱਜ ਲੈ ਮੇਰੇ ਸਾਲਿਆ